ਅਕਸਰ ਹੀ ਪੰਜਾਬ ਵਿੱਚ ਕੁੜੀਆਂ ਨਾਲ ਛੇੜਛਾੜ ਅਤੇ ਜਬਰ ਜਨਾਹ ਜਿਹੀਆਂ ਹਰਕਤਾਂ ਹੁੰਦੀਆਂ ਰਹਿੰਦੀਆਂ ਨੇ ਅਤੇ ਪ੍ਰਸ਼ਾਸਨ ਦੀ ਅਣਗਹਿਲੀ ਅਤੇ ਸੁਸਤੀ ਪੁਣੇ ਕਾਰਨ ਦੋਸ਼ੀਆਂ ਨੂੰ ਕੋਈ ਸਜ਼ਾ ਨਾ ਮਿਲਣ ਕਾਰਨ ਇਸ ਤਰ੍ਹਾਂ ਦੀਆਂ ਹਰਕਤਾਂ ਨੂੰ ਨੱਥ ਪੈਂਦੀ ਨਜ਼ਰ ਨਹੀਂ ਆ ਰਹੀ। ਅਜਿਹਾ ਹੀ ਕੁਝ ਬਠਿੰਡਾ ਤੋਂ ਸਾਹਮਣੇ ਆਇਆ ਜਿੱਥੇ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਇੱਕ 16 ਸਾਲ ਦੀ ਨਾਬਾਲਿਗ ਲੜਕੀ ਦੇ ਗਰਭਵਤੀ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਲੜਕੀ ਨੇ ਦੱਸਿਆ ਕਿ ਉਸ ਨਾਲ ਉਸਦੇ ਗੁਆਂਢੀ ਨੇ ਕੁਝ ਮਹੀਨੇ ਪਹਿਲਾਂ ਉਸ ਨਾਲ ਜਬਰ ਜਨਾਹ ਕੀਤਾ ਸੀ ਤੇ ਨਾਲ ਹੀ ਕਿਹਾ ਕਿ ਕਿਸੇ ਨੂੰ ਨਾ ਦੱਸਣ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਸੀ। ਮੈਂ ਪਾਣੀ ਖੜਨੇ ਕੇ ਲਈ ਗਈ ਤੂੰ ਵਹਾਂ ਪਰ ਮੈਂ ਸੱਚ ਔਰ ਜ਼ਬਰਦਸਤੀ ਕੀ ਗਈ ਹੈ ਉਸ ਲੜਕੇ ਨੂੰ, ਉਸਕਾ ਨਾਮ ਸੰਜੇ ਹੈ। ਕਿਤਨੀ ਉਮਰ ਆ ਗਈ? 16 ਸਾਲ। 100 ਸਿੱਤਰ ਹੀ ਹੈ। ਕੈਸੇ ਪਤਾ ਚਲਾ ਆਪਕੋ? ਕਿਉਂ 10-15 ਦਿਨ ਹੋ ਗਏ, ਪੇਟ ਮੇਂ ਜ਼ਿਆਦਾ ਦਰਦ ਹੋਣ ਲੱਗ ਗਿਆ ਤਾ ਵਹਾਂ ਮੈਂ ਫਿਰ ਯਹਾਂ ਪਰ ਆਏ ਥੇ ਡਾਕਟਰ ਕੇ ਪਾਸ, ਉਸਨੇ ਬਤਾਇਆ ਥਾ। ਤੁਹਾਨੂੰ ਪਹਿਲੇ ਚੈੱਕ ਨਹੀਂ ਹੋਇਆ ਕਦੀ? ਨਾ। ਕਿਉਂ? ਪਤਾ ਹੀ ਨਹੀਂ ਲੱਗਾ ਕਦੀ। ਕੌਣ ਹੈ ਬੰਦਾ? ਕੌਣ ਹੈ? ਲੜਕਾ ਹੈਗਾ ਹਮਾਰੇ ਘਰ ਕੇ ਪਾਸ ਹੀ ਰਹਤਾ ਹੈ। ਉਸਕਾ ਨਾਮ ਕਿਆ? ਉਸਕਾ ਸੰਜੇ। ਮੈਂ ਆਪਕੋ ਇੱਕ ਵਾਰ ਮਿਲਾ ਹੈ ਜਾਂ ਮਿਲਤੇ ਰਹਤਾ ਹੈ? ਇੱਕ ਵਾਰ ਪਾਣੀ ਭਰਨੇ ਕੇ ਲਈ ਗਏ ਤੇ ਵੋ ਮੈਨੇ ਬੋਲਾ ਉਸਕੋ ਐਸੀ ਐਸੀ ਬਾਤ ਹੈ ਕਿ ਪਾਣੀ ਭਰਨੇ ਕੇ ਲਈ ਗਏ ਤੂੰ ਵਹਾਂ ਪਰ ਜ਼ੋਰ ਜ਼ਬਰਦਸਤੀ ਕੀ ਗਈ ਹੈ ਮੇਰੇ ਸਾਥ। ਘਰ ਪੇ ਬਤਾਇਆ ਥਾ ਆਪਨੇ? ਹਾਂ। ਨਾ। ਕਿਤਨੀ ਦੇਰ ਕੀ ਬਾਤ ਹੋ ਗਈ ਹੈ? 8-9 ਮਹੀਨੇ ਹੋ ਗਏ। 9 ਮਹੀਨੇ ਹੋ ਗਏ। 9 ਮਹੀਨੇ ਸੇ ਉੱਪਰ ਕੀ ਬਾਤ ਹੈ। ਹਾਂ ਘਰ ਕੇ ਪਾਸ ਬੋਲਾ ਕਿ ਕਿਸੀ ਕੋਈ ਤੂਨੇ ਬਤਾਇਆ ਨਹੀਂ, ਜੈਸੇ ਤੇਰੇ ਸਾਥ ਕਿਆ ਐਸੇ ਤੇਰੇ ਬਹਿਨ ਕੇ ਸਾਥ ਕਰੂੰਗਾ। ਕਿਤਨੀ ਉਮਰ ਲੜਕੀ? ਪਤਾ ਨਹੀਂ। ਕਹਾਂ ਪੇ ਲੇ ਕੇ ਗਿਆ ਥਾ? ਪਾਣੀ ਭਰਨੇ ਕੇ ਲਈ ਗਈ ਤੇ ਜੰਗਲ ਹੈਗਾ ਵਹਾਂ ਪਰ ਟੂਟੀ ਹੈ ਮਿੱਠੇ ਪਾਣੀ ਕਾ, ਜਿਵੇਂ ਰੋਡ ਜਾਤਾ ਪਾਣੀ ਭਰਨੇ ਜਾਤਾ ਟੂਟੀ ਹੈ ਪਾਣੀ ਕੀ। ਕਿਆ ਕੰਮ ਕਰਤਾ ਲੜਕਾ? ਲੜਕਾ ਪਤਾ ਨਹੀਂ। ਜਾਨਦੇ ਏਰੀਆ ਕੌਣ ਸਾ ਪੜਤਾ ਹੈ? ਖੇਤਾ ਸਿੰਘ ਦੱਸਦੇ ਹਰਦੇਵ ਨਗਰ 6 ਨੰਬਰ ਗਲੀ। ਉੱਥੇ ਪੀੜਤ ਦੀ ਮਾਂ ਨੇ ਇਨਸਾਫ ਦੀ ਮੰਗ ਕਰਦੇ ਹੋਏ ਕਿਹਾ ਕਿ ਅਜਿਹੀ ਹਰਕਤ ਕਰਨ ਵਾਲੇ ਖਿਲਾਫ ਮਾਮਲਾ ਦਰਜ ਕਰਨਾ ਚਾਹੀਦਾ ਹੈ। ਕਹਿੰਦੇ ਮੇਰੇ ਤੋਂ ਵਿਧਵਾ ਹੋ, ਘਰ ਵਾਲਾ ਮੇਰਾ ਹੈ ਨਹੀਂ, ਮੈਂ ਕੰਮ ਧੰਦੇ ਪਰ ਬਾਹਰ ਰਹਿਤੀ ਹੋ, ਬੱਚੇ ਘਰ ਪੇ ਛੋੜ ਕੇ ਜਾਤੀ ਹੋ, ਕਿਸੇ ਲੜਕੇ ਕੋ ਪਾਣੀ ਨਹੀਂ ਲੈਣੇ ਗਈ ਹੋਈ, ਕਿਸੇ ਸਾਥ ਜ਼ਬਰਦਸਤੀ ਹੋਈ ਹੈ, ਇਸਨੇ ਹਮਕੋ ਬਤਾਇਆ ਨਹੀਂ, ਘਰ ਕੇ ਅੰਦਰ ਹੀ ਰਹਿਤੀ ਸੀ, ਹਮਨੇ ਡਾਊਟ ਨਹੀਂ ਕਰਾ ਕਿਉਂ ਕੰਮ ਧੰਦੇ ਪਰ ਕਹੀਂ ਜਾਤੀ ਨਹੀਂ ਸੀ ਹੈ, ਘਰ ਪੇ ਰਹਿਤੀ ਸੀ। ਤੋ ਹਮਨੇ ਸੋਚਾ ਵੀ ਚਲੋ ਐਸੇ ਬੜੀ ਰਹਤੀ ਲੜਕੀ ਹੈ, ਘਰ ਪੇ ਆਰਾਮ ਕਰਤੀ ਹੋਏਗੀ। ਫਿਰ ਮੈਂ ਕਿਸੇ ਨੇ ਇਸ 10-15 ਦਿਨ ਹੋ ਗਏ, ਜਬ ਇਸਨੇ ਬਤਾਇਆ ਮੰਮੀ ਮੇਰੇ ਪੇਟ ਮੇਂ ਦਰਦ ਹੋਇਆ, ਫਿਰ ਮੈਂ ਇਹ ਵਾਰ ਸਰਕਾਰੀ ਹੋਸਪਿਟਲ ਮੇਂ ਵੀ ਆਈ ਸੀ, ਉਸ ਦਿਨ ਥੀ ਹੜਤਾਲ, ਫਿਰ ਮੈਂ ਇਸੇ ਬਾਹਰ ਲੈ ਗਈ ਸੀ ਡਾਕਟਰ ਕੇ ਪਾਸ, ਕਿਸੇ ਪਾਸ ਉਹ ਬੋਲੇ ਜਿੱਥੋਂ ਪੇਟ 'ਚ ਇਸਕੋ 8ਵਾਂ ਮਹੀਨਾ ਲੱਗਿਆ ਵਾ, 8ਵੇਂ ਸੁਪਰ ਲੱਗਿਆ ਵਾ, ਇਸੇ ਟਾਈਮ ਬਤਾ ਗਈ ਕਿਹੜੀ ਲੜਕੀ ਦੇ ਕਿਹੜੀ ਮੈਂ ਮੈਂ ਬਾਹਰ ਰਹਿਤੀ ਹੋ ਕਾਮ ਧੰਦਾ ਕਰਨੇ ਮਾਲ ਉਲ ਲੈ ਕੇ ਜਾਤੀ ਹੋ, ਕਈ ਫਜਲ ਹੋਏ ਹੋਗੇ ਜੁਲਰੀ ਹੋਈ ਇਹ ਸਮਾਨ ਮੈਂ ਬਾਹਰ ਫੇਰੀ ਪਰ ਵੇਚਤੀ ਹੋ। ਹਮੇ ਇਸ ਲੜਕੀ ਕੋ ਇਨਸਾਫ ਚਾਹੀਏ, ਉਸ ਲੜਕੇ ਕੋ ਸਜ਼ਾ ਹੋਣੀ ਚਾਹੀਏ, ਚਾਹੇ ਉਹ ਜੋ ਮਰਜ਼ੀ ਕਰੋ ਹਮਕੋ ਸਜ਼ਾ ਚਾਹੀਏ ਉਨਕੋ, ਮੇਰੀ ਬੇਟੀ ਲੜਕੀ ਹੈ ਚਾਹੇ ਸਾਰੀ ਉਮਰ ਮੇਰੇ ਪਾਸ ਬੈਠੀ ਰਹੋ, ਇਸਕੀ ਤਾਂ ਜ਼ਿੰਦਗੀ ਖਰਾਬ ਹੋਏਗੀ ਹੈ, ਮੁਝੇ ਇਨਸਾਫ ਚਾਹੀਏ, ਬਸ ਜੈਸੇ ਮਰਜ਼ੀ ਇਨਸਾਫ ਦਿਲਾਓ ਆਪਕੇ ਹੱਥ ਮੈਂ ਸਭ ਕੁਛ। ਹਾਂ ਲੜਕਾ ਹਮਾਰਾ ਘਰ ਕੇ ਪਾਸ ਰਹਿਤਾ, ਲੋਕ ਘਰ ਛੋੜ ਕੇ ਹੈ, ਕਾਮ ਉਮ ਕਰ ਪਤਾ ਨਹੀਂ, ਸੁਬਹੇ ਜਾਤਾ ਸ਼ਾਮ ਕੋ 6-7 ਵਜੇ ਆਤਾ, ਸੁਬਹੇ ਚਲਾ ਜਾਤਾ ਸ਼ਾਮ ਕੋ 6-7 ਵਜੇ ਆਤਾ। ਇੱਕ ਵਾਰੀ ਜ਼ਬਰਦਸਤੀ ਹੋਈ ਜੇ ਪਹਿਲੇ ਵੀ ਐਸੋ ਹੋਇਆ ਤਾਂ ਕਿਤਨਾ ਵਾਰ ਹੋਇਆ? ਇੱਕ ਵਾਰ ਬਤਾ ਰਹੀ ਹੈ। ਬਿਊਰੋ ਰਿਪੋਰਟ, ਵਿਜ਼ਨ ਪੰਜਾਬ ਟੀਵੀ।